हाल ही विच बठिंडा विच श्रोमणी अकाली दल अमृतसर दे मुखी सिमरनजीत सिंह मान ने प्रेस कॉन्फ्रेंस कीती। इस कॉन्फ्रेंस दौरान सिमरनजीत सिंह मान ने कैप्टन सरकार ते बादल परिवार ते शब्दी वार कीते। इस दौरान उन्होंने होर पखवे मुद्दियां ते भी गलबात कीती। इस प्रेस कॉन्फ्रेंस दौरान सिमरनजीत सिंह मान ने काफी पखवे मुद्दियां ते गल कीती। उन्होंने कहा कि जेकर हिंदुओं का मान सरोवर विच जाके मन नहीं बदलता तो सिखां दा पाकिस्तान विच जाके मन क्यों बदलेगा। इस गल दा जवाब उन्होंने उत्थे मौजूद पत्रकारा तो मंगया। उन्होंने कहा कि यह गल नूं सिर्फ श्रोमणी अकाली दल अमृतसर की पार्टी ही समझती है। इस मौके पर उन्होंने सिटीजनशिप बिल से भी गलबात की। इस मौके पर उन्होंने यह भी कहा कि जिवें 1984 सरकार सीधा टाकरा सिखां नाल कर रही सी उवें ही हुण पंजाब ते भारत की सरकार मिल के सीधा टाकरा सिखां नाल कर रही है। इस प्रेस कॉन्फ्रेंस दौरान सिमरनजीत सिंह मान ने होर की कुछ कहा आओ सुन लें। मसला है साढ़े चीफ मिनिस्टर साहब भी कहें गल तो चंगी है पर असी सेंटर नूं पहला तो कहते रहे हैं कि ये खतरा बड़ा इत्थे दहशतगर्दी आ जाएंगे तो जिहड़ी इंडियन एक्सप्रेस है अंग्रेजी दियां अखबारां टाइम्स ऑफ इंडिया ये भी कह रही हैं कि ये सिख जिवें जिवें पाकिस्तान जाएंगे उस तरह ये होणगे कि सानूं अलहदा मुल्क चाहिए। हुण तुसीं मैनूं दसो कि जिहड़ा मानसरोवर है उत्थे हिंदू जांदे आ चीन दे विच चीन दे विच अपने दर्शन करन जांदे आ अपने मज़हब की तमन्ना पूरी करन आउंदे आ ते चीन ने 39,000 स्क्वेयर किलोमीटर लद्दाख दे 1962 ਦੇ ਵਾਰ ਦੇ ਵਿੱਚ ਨੱਪੇ ਹੋਏ ਆ ਤੁਹਾਡੀ ਇੰਡੀਆ ਦੀ ਧਰਤੀ 39,000 ਸਕੁਏਅਰ ਕਿਲੋਮੀਟਰਸ ਅਤੇ ਫਿਰ ਹਿੰਦੂ ਮਾਨਸਰੋਵਰ ਜਾ ਕੇ ਚੀਨ ਦੀ ਟੈਰੀਟਰੀ 'ਚ ਜਾ ਕੇ ਉਹਨਾਂ ਦਾ ਮਨ ਕਿਉਂ ਨਹੀਂ ਬਦਲ ਜਾਂਦਾ ਜੀ ਅਤੇ ਸਿੱਖਾਂ ਦਾ ਪਾਕਿਸਤਾਨ ਜਾ ਕੇ ਮਨ ਕਿਉਂ ਬਦਲੂਗਾ ਮੈਨੂੰ ਇਹਦੀ ਸਮਝ ਨਹੀਂ ਆਉਂਦੀ। ਤੁਸੀਂ ਸਾਰੇ ਜਰਨਲਿਸਟ ਹੋ ਤੁਸੀਂ ਵੀ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਜੇ ਹਿੰਦੂ ਦੁਸ਼ਮਣ ਦੀ ਟੈਰੀਟਰੀ ਜਿਨ੍ਹਾਂ ਨੇ 39,000 ਸਕੁਏਅਰ ਕਿਲੋਮੀਟਰ ਤੁਹਾਡੇ ਨੱਪੇ ਹੋਏ ਹੈ ਉੱਥੇ ਜਾ ਕੇ ਹਿੰਦੂ ਠੀਕ ਰਹਿੰਦੇ ਹੈ ਉਹਨਾਂ ਨੂੰ ਤਕਲੀਫ ਨਹੀਂ ਹੁੰਦੀ ਉਹਨਾਂ ਦੇ ਮਨ ਨਹੀਂ ਪਲਟਦੇ ਅਤੇ ਫਿਰ ਸਿੱਖਾਂ ਦੇ ਕਰਤਾਰਪੁਰ ਸਾਹਿਬ ਜਾ ਕੇ ਮਨ ਕਿਵੇਂ ਬਦਲ ਜਾਣਗੇ। ਇਹ ਤਾਂ ਇਹ ਬਹੁਤ ਇਹ ਜਿਵੇਂ ਹੁਣ ਸਿਟੀਜ਼ਨਸ਼ਿਪ ਬਿੱਲ ਪਾਸ ਕੀਤਾ ਉਹਦੇ 'ਚ ਮੁਸਲਮਾਨਾਂ ਨੂੰ ਸਿਟੀਜ਼ਨ ਹੀ ਨਹੀਂ ਬਣਾਉਣਾ ਅਤੇ 19 ਲੱਖ ਬੰਦਾ ਮੁਸਲਮਾਨਾਂ ਦਾ ਅਸਾਮ ਦੇ ਵਿੱਚ ਕੈਂਪਾਂ ਦੇ ਵਿੱਚ ਅਰੈਸਟ ਕਰਕੇ ਰੱਖਿਆ ਹੈ ਜਿਵੇਂ ਜਰਮਨੀ ਨੇ ਜੂਆਂ ਨੂੰ ਕੀਤਾ ਸੀਗਾ ਯਹੂਦੀਆਂ ਨੂੰ ਕੀਤਾ ਸੀਗਾ। ਇਹ ਤਾਂ ਪੋਲਿਸੀ ਬਿਲਕੁਲ ਹਿੰਦੁੱਤਵਾਦੀ ਚੱਲਦੀ ਹੈ ਇੱਥੇ ਦੂਜੀ ਕੌਮ ਰਹਿ ਨਹੀਂ ਸਕਦੀ ਹੈਗੀ ਤਾਂ ਸਿੱਧਾ ਸਾਡੇ ਨਾਲ ਟਾਕਰਾ ਕਰਤਾ ਇਹ ਇਸ ਚੀਜ਼ ਦਾ ਅਤੇ ਨਾ ਇਹ ਮਹਾਰਾਜ ਸਾਹਿਬ ਸਾਡੇ ਸਮਝਦੇ ਆ ਗੱਲ ਨੂੰ ਨਾ ਬਾਦਲ ਸਾਹਿਬ ਗੂੰਗਿਆਂ ਵਰਗਣ ਹਾਂ ਦੀ ਹਾਂ ਮਿਲਾਈ ਜਾਂਦੇ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਗੱਲ ਕਰਦੀ ਹੈ ਅਤੇ ਸਾਨੂੰ ਇਹ ਕਦੇ ਟੈਰਰਿਸਟ ਕਹਿ ਦਿੰਦੇ ਆ ਕਦੇ ਇਹ ਰੈਡੀਕਲਸ ਕਹਿ ਦਿੰਦੇ ਆ ਕਦੇ ਸੈਪਰੇਟਿਸਟ ਕਹਿ ਦਿੰਦੇ ਆ ਕਦੇ ਕੁਛ ਕਹਿ ਦਿੰਦੇ ਆ ਇਹ ਅਖਬਾਰਾਂ ਵਾਲੇ। ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਜੀ ਕਿ ਇਹ ਤੁਹਾਨੂੰ ਦੱਸਣੀਆਂ ਅੱਜ ਬਹੁਤ ਜ਼ਰੂਰੀ ਸੀਗੀ। ਬਾਬਾ ਸਾਹਿਬ ਅਤੇ ਇੱਕ ਬਾਜਵਾ ਸਾਹਿਬ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਅਤੇ ਸੰਗਤ ਦੀ ਹਾਜ਼ਰੀ ਦੇ ਵਿੱਚ ਸਾਨੂੰ ਵਿਸ਼ਵਾਸ ਦਿੱਤਾ ਕਿ ਅਸੀਂ ਗੁਰੂ ਨਾਨਕ ਸਾਹਿਬ ਦੇ 550 ਸਾਲ ਪ੍ਰਕਾਸ਼ ਦਿਵਸ ਦੇ ਉੱਤੇ ਤੁਹਾਡੇ ਜਿੰਨੇ ਵੀ ਜੇਲ੍ਹ ਦੇ ਵਿੱਚ ਬੰਦੀ ਹੈਗੇ ਆ ਸਿੱਖਾਂ ਦੇ ਉਹਨਾਂ ਨੂੰ ਰਿਹਾ ਕਰ ਦਾਂਗੇ ਔਰ ਬਾਦਲ ਅਤੇ ਸੁਖਬੀਰ ਅਤੇ ਸੈਣੀ ਨੂੰ ਗ੍ਰਿਫਤਾਰ ਕਰ ਲਵਾਂਗੇ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਇੱਕ ਪੂਰਾ ਸਾਲ ਹੋ ਗਿਆ ਅਤੇ ਅਜੇ ਤੱਕ ਇਹਨਾਂ ਨੇ ਪੂਰਾ ਕੋਈ ਡੱਕਾ ਹੀ ਨਹੀਂ ਚੱਕਿਆ ਹੈਗਾ। ਹੁਣ ਜਿਹੜੇ ਅਸੀਂ ਸਿੱਖ ਹੈ ਅਸੀਂ ਸਮਝਦੇ ਹਾਂ ਕਿ ਜਿਹੜਾ ਸੰਗਤ ਹੈ ਉਹ 21 ਬਿਸਵੇ ਹੁੰਦੀ ਹੈ ਅਤੇ ਜਿਹੜਾ ਗੁਰੂ ਹੁੰਦਾ ਉਹ 20 ਬਿਸਵੇ ਹੁੰਦਾ ਜਿਹਦਾ ਮਤਲਬ ਹੈ ਕਿ ਜਿਹੜੀ ਸੰਗਤ ਹੈ ਉਹ ਵੀ ਗੁਰੂ ਦੇ ਉੱਤੇ ਹੁੰਦੀ ਹੈ ਉਹਦਾ ਹੁਕਮ। ਸੋ
जे ये असी सिख मनते हैं तो फिर गुरु ग्रंथ साहब की हाजरी तो सिखा की संगत दे विच इन्हां ने सानू विश्वास दवाया कि ये सारा कुछ होगा, पर अजे तक कोई बंदा छड़िया नहीं गया। सगों CBI ने तफ्तीश मुड़ तो शुरू करती है ते जेड़े गवाह ने गवाही दित्ती सी डेरे दे खिलाफ ते सैनी दे ते पुलिस अफसरां दे उन्हां तों CBI हुण बयान मुकरा रही है, डरा भी रही है कि असी तुहानूं छित्तर भी मारांगे। ते एक ने तो कहा कि तुसी 10 नंबर दा छित्तर देखिया। मेरा कहण दा मतलब है कि CBI दा की मतलब है जदों असैंबली ने पास करता कि ये पंजाब पुलिस इहदी इन्वेस्टिगेशन करूगी, तो जिहड़ा कॉन्स्टिट्यूशन है आर्टिकल 246 दे तहत लॉ एंड ऑर्डर हमेशा स्टेट दा सब्जेक्ट है। स्टेट दा जिहड़ा सब्जेक्ट है उहदे विच गवर्नमेंट ऑफ इंडिया सेंटर इंटरफेयर नहीं कर सकता पुलिस दे मामलों दे विच। जिमें हुण फॉरन अफेयर्स सेंट्रल लिस्ट दे विच हैगा है, पाकिस्तान दा जे सफीर लाउणा है ते सेंटर लाऊगी, जे पंजाब कहे कि असी सफीर लवांगे वो गलत भी होगा ते गैर संविधानक भी होगा। स्टेट दे अंदरूली मामलों दे विच खास करके लॉ एंड ऑर्डर दे विच दखल अंदाजी देनी ये गैर कानूनी ते गैर संविधानक है कि है जो कुछ हुण सेंटर कर रहा है कि किस ना किसी तरह कि बादलों नूं ते ओ सरसे वाले डेरे नूं बचा दिए। ते जिहड़े 6 मुलजम फड़े हुए सी पुलिस ने जिन्हां ने यह गुरु ग्रंथ साहिब दी बेअदबी कीती सी, एक नूं तां मार दित्ता सीगा 90 जेल दे विच, बाकी जिहड़े 6 सीगे उहनां नूं भी बेल दवाती है। पर तुसीं दूजे पासे देखो जिहड़े पुलिस अफसरां ने जुल्म कीते सिखां नूं ਮਾਰਿਆ ਅਤੇ ਉਹਨਾਂ ਨੂੰ ਸਜ਼ਾਵਾਂ ਹੋਈ ਹੈ ਅਦਾਲਤਾਂ ਤੋਂ, ਉਹਨਾਂ ਤੋਂ ਗਵਰਨਮੈਂਟ ਗਵਰਨਰ ਨੂੰ ਸਿਫਾਰਿਸ਼ ਕਰਕੇ ਉਹਨਾਂ ਦੇ ਕੇਸ ਕਰਾ ਰਹੀ ਹੈ ਕਿ ਇਹਨਾਂ ਨੂੰ ਰਿਹਾਅ ਕੀਤਾ ਜਾਵੇ। ਇਹਦਾ ਮਤਲਬ ਹੈ ਕਿ ਇਹ ਹੁਣ ਗਵਰਨਮੈਂਟ ਜਿਵੇਂ 1984 ਦੇ ਵਿੱਚ ਸਿੱਧਾ ਟਾਕਰਾ ਸਿੱਖਾਂ ਨਾਲ ਕਰ ਰਹੀ ਸੀਗੀ, ਹੁਣ ਆਪਸ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਅਤੇ ਪੰਜਾਬ ਦੀ ਗਵਰਨਮੈਂਟ ਸਿੱਧਾ ਇਹ ਸਿੱਖਾਂ ਦੇ ਨਾਲ ਟਾਕਰੇ 'ਚ ਆ ਰਹੀ ਹੈ। ਇਹ ਬਹੁਤ ਖਤਰਨਾਕ ਸਥਿਤੀ ਹੈ ਕਿ ਇਹ ਜੇ ਸਿੱਖਾਂ ਦੇ ਸਾਹਮਣੇ ਆਹਮਣੋ ਸਾਹਮਣੇ ਤੁਸੀਂ ਆ ਜਾਓਗੇ ਤਾਂ ਤੁਸੀਂ ਸਰਕਾਰ ਹੈ, ਤੁਹਾਡੇ ਕੋਲ ਮਿਲਟਰੀ ਹੈ, ਤੁਹਾਡੇ ਕੋਲ ਸਾਰਾ ਐਡਾ ਵੱਡਾ ਸਿਲਸਿਲਾ ਹੈ, ਤੁਸੀਂ ਇੱਕ ਵਾਰੀ ਫਿਰ ਕੀ ਸਿੱਖਾਂ ਦੇ ਨਾਲ ਸ਼ੁਰੂ ਕਰਨਾ ਜੋ ਕੁਛ ਤੁਸੀਂ 1984 ਦੇ ਵਿੱਚ ਕੀਤਾ ਸੀ ਕਿ ਸਾਨੂੰ ਕੋਈ ਜਗ੍ਹਾ ਨਹੀਂ ਛੱਡਣੀ ਕਿ ਜਿਹਦੇ ਨਾਲ ਅਸੀਂ ਆਪਣਾ ਆਰਾਮ ਨਾਲ ਇੱਜ਼ਤ ਦੇ ਨਾਲ ਕਾਨੂੰਨ ਦੇ ਮੁਤਾਬਕ ਅਸੀਂ ਇੱਥੇ ਆਪਣੀ ਜ਼ਿੰਦਗੀ ਬਤੀਤ ਕਰ ਸਕੀਏ। ਸੋ ਇਹ ਬੜੀ ਭਿਆਨਕ ਜੀ ਸਿਚੁਏਸ਼ਨ ਹੋ ਰਹੀ ਹੈ ਜਿਹੜਾ ਤੁਸੀਂ ਵਾਅਦੇ ਕਰਤੇ। ਅਤੇ ਜਿਹੜੇ ਇਹ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਰੰਧਾਵਾ ਸਾਹਿਬ ਆਏ ਸੀ ਉਹਨਾਂ ਦੇ ਨਾਲ ਸਰਕਾਰ ਦੇ ਕਾਂਗਰਸ ਦੇ MLA ਵੀ ਆਏ ਸੀ, ਹਰਮਿੰਦਰ ਸਿੰਘ ਗਿੱਲ ਅਤੇ MLA ਜ਼ੀਰਾ ਵੀ ਆਇਆ ਸੀਗਾ ਅਤੇ ਨਾਲ ਉਹਦੇ MLA ਕੀਕੀ ਢਿੱਲੋਂ ਫਰੀਦਕੋਟ ਦਾ ਵੀ ਆਇਆ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਇੱਥੇ ਹੋ ਰਹੀਆਂ, ਇਹ ਹੁਣ ਸਿੱਧਾ ਟਾਕਰੇ ਦੇ ਵਿੱਚ ਲੈ ਕੇ ਆ ਰਹੇ ਆ ਸਿੱਖਾਂ ਨੂੰ ਕਿ ਕਿਸੇ ਨਾ ਕਿਸੇ ਤਰ੍ਹਾਂ ਹੁਣ ਇਹਨਾਂ ਦੇ ਨਾਲ ਵੀ ਇੱਕਜੁੱਟ ਹੋ ਜਾਈਏ। ਹੁਣ ਤੁਸੀਂ ਦੱਸੋ ਜਿਹੜਾ ਸਿਟੀਜ਼ਨ ਬਿੱਲ ਪਾਸ ਕੀਤਾ ਹੈ, ਜਿਹੜਾ ਰਜਿਸਟਰ ਬਣਾਤਾ ਹੈ, 19.5 ਲੱਖ ਮੁਸਲਮਾਨ ਉਹਨਾਂ ਨੇ ਕੈਂਪਾਂ ਜੇਲ੍ਹਾਂ 'ਚ ਅਸਾਮ ਦੇ ਦਿੱਤੇ ਹੈ, ਅਤੇ ਜਿਹੜਾ ਸਿਟੀਜ਼ਨ ਬਿੱਲ ਬਣਾਇਆ ਹੈ ਉਹਦੇ ਵਿੱਚ ਵੀ ਇਹਨਾਂ ਨੇ ਕਿਹਾ ਕਿ ਇਹ ਮੁਸਲਮਾਨ ਸਿਟੀਜ਼ਨ ਨਹੀਂ ਬਣ ਸਕਦੇ, ਬਾਕੀ ਸਾਰੇ ਬਣ ਸਕਦੇ ਹੈ। ਜਦਕਿ ਜਿਹੜਾ ਸੰਵਿਧਾਨ ਹੈ ਉਹ ਸੈਕੂਲਰ ਹੈ। ਸੰਵਿਧਾਨ ਕੀ ਕਹਿੰਦਾ? ਇੰਡੀਆ ਇਜ਼ ਅ ਸੈਕੂਲਰ ਸੋਸ਼ਲਿਸਟ ਡੈਮੋਕਰੈਟਿਕ ਰਿਪਬਲਿਕ। ਸੋਸ਼ਲਿਸਟ ਵੀ ਹੈ, ਸੈਕੂਲਰ ਵੀ ਹੈ, ਧਰਮ ਨਿਰਪੱਖ ਵੀ ਹੈ, ਫਿਰ ਮੁਸਲਮਾਨਾਂ ਨੂੰ ਕਿਵੇਂ ਤੁਸੀਂ ਬਾਹਰ ਕੱਢ ਸਕਦੇ ਹੋ ਇਸ ਚੀਜ਼ 'ਚੋਂ? ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੋ ਰਹੀਆਂ,
ਇਹ ਸਾਡੀ ਪਾਰਟੀ ਇਹਦੇ ਬਿਲਕੁਲ ਖਿਲਾਫ ਹੈਗੀ ਹੈ। ਅਤੇ ਹੁਣ ਰਾਜੋਵਾਣੇ ਨੂੰ ਪਹਿਲਾਂ ਮਾਫ਼ੀ ਦੇਤੀ, ਫਿਰ ਉੱਥੇ ਕਹਿਤਾ ਕਿ ਸ਼ਾਹ ਨੇ ਕਿ ਇਹ ਮਾਫ਼ੀ ਨਹੀਂ ਦਿੱਤੀ। ਤੁਹਾਨੂੰ ਪਤਾ ਹੈ ਕਿ ਇਹ ਰਾਜੋਵਾਣੇ ਦੀ ਮਾਫ਼ੀ ਦੇ ਖਿਲਾਫ ਸਾਰੀ ਕਾਂਗਰਸ ਪਾਰਟੀ ਹੈਗੀ ਹੈ ਕਿ ਉਸ ਨੇ ਸਾਡਾ ਚੀਫ ਮਿਨਿਸਟਰ ਉਸ ਨੂੰ ਐਕਸੀਕਿਊਟ ਕੀਤਾ ਸੀ, ਉਹਨੂੰ ਖਤਮ ਕੀਤਾ ਸੀਗਾ। ਹੁਣ ਗੱਲ ਕੀ ਹੈ ਕਿ ਜਿਹੜਾ ਸ਼ਾਹ ਸਾਹਿਬ ਹੈ ਹੋਮ ਮਿਨਿਸਟਰ ਸਾਡੇ, ਉਹਨਾਂ ਦੇ ਖਿਲਾਫ ਇਲਜ਼ਾਮ ਸੀਗੇ ਕਿ ਇੱਕ ਸਹਾਬਉਦੀਨ ਮੁਸਲਮਾਨ ਨੂੰ ਉਹਨਾਂ ਨੇ ਨਜਾਇਜ਼ ਪੁਲਿਸ ਦੇ ਮੁਕਾਬਲੇ ਦੇ ਵਿੱਚ ਮਰਵਾਤਾ ਸੀਗਾ। ਉਹਨਾਂ ਦੀ ਤਫਤੀਸ਼ ਇੱਕ ਜੱਜ ਕਰ ਰਿਹਾ ਸੀਗਾ, ਜਿਹੜੇ ਜੱਜ ਨੂੰ ਮਰਵਾ ਦਿੱਤਾ ਸੀ ਜਦੋਂ ਉਹ ਵਿਆਹ 'ਤੇ ਗਿਆ ਸੀਗਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਹਾਰਾਸ਼ਟਰ ਦੇ ਵਿੱਚ ਜਿਹੜੀ ਸਰਕਾਰ ਬਣੀ ਹੈ ਉਹ ਬਣੀ ਹੈਗੀ ਹੈ ਕਾਂਗਰਸ ਦੀ ਇਮਦਾਦ ਦੇ ਨਾਲ, ਸ਼ਿਵ ਸੈਨਾ ਦੇ ਨਾਲ, ਅਤੇ ਨੈਸ਼ਨਲ ਜਿਹੜੀ ਕਾਂਗਰਸ ਪਾਰਟੀ ਹੈ। ਹੁਣ ਉੱਥੇ ਕਾਂਗਰਸ ਪਾਰਟੀ ਨੇ ਕਿਹਾ ਕਿ ਅਸੀਂ ਸ਼ਾਹ ਜਿਹੜਾ ਹੋਮ ਮਿਨਿਸਟਰ ਹੈ ਜਿਹੜਾ ਇਸ ਨੇ ਉਹ ਜੱਜ ਮਰਵਾਤਾ ਸੀ ਉਹਦੀ ਇਨਕੁਆਇਰੀ ਜਿਹੜਾ ਜੱਜ ਮਾਰਤਾ ਸੀ, ਅਸੀਂ ਹੋਰ ਇੱਕ ਇਨਕੁਆਇਰੀ ਕਰਨੀ ਹੈ, ਠੀਕ ਹੈ, ਇੱਕ ਜੱਜ ਹੋਰ ਬਿਠਾਉਣਾ ਮਹਾਰਾਸ਼ਟਰ 'ਚ। ਹੁਣ ਇਹਨਾਂ ਦਾ ਲੈ ਦੇ ਹੋਇਆ ਕੁਛ ਕਿ ਸ਼ਾਹ ਦੀ ਇਨਕੁਆਇਰੀ ਨਾ ਕਰੇ ਕਾਂਗਰਸ ਮਹਾਰਾਸ਼ਟਰ ਦੇ ਵਿੱਚ ਜਿਹੜਾ ਇਹ ਸ਼ਹਾਬਉਦੀਨ ਮਾਰਿਆ ਸੀ, ਅਤੇ ਇੱਥੇ ਰਾਜੋਵਾਣੇ ਦੀ ਫਾਂਸੀ ਬਰਕਰਾਰ ਰੱਖੀ ਜਾਏ। ਇਹ ਕਾਂਗਰਸ ਦਾ ਫੈਸਲਾ ਹੋਇਆ ਇਹ BJP ਦੇ ਨਾਲ, ਅਤੇ ਸ਼ਿਵ ਸੈਨਾ ਦੇ ਨਾਲ ਜਿਹੜਾ ਕਾਂਗਰਸ ਨੇ ਸਮਝੌਤਾ ਕਰ ਲਿਆ। ਹੁਣ ਇਹ ਕਹਿੰਦੇ ਆ ਕਿ ਅਸੀਂ ਸੈਕੂਲਰ ਅਤੇ ਧਰਮ ਨਿਰਪੱਖ ਪਾਰਟੀ ਹੈ, ਇਹ ਵੀ ਹੁਣ ਕੋਈ ਨਹੀਂ ਮੰਨ ਸਕਦਾ। ਕਿਉਂ ਕਰਕੇ ਪਰਸੋਂ ਹੀ ਸ਼ਿਵ ਸੈਨਾ ਦੇ ਚੀਫ ਮਿਨਿਸਟਰ ਨੇ ਬਿਆਨ ਦਿੱਤਾ ਕਿ ਅਸੀਂ ਜਿਹੜਾ ਹਿੰਦੂ ਏਜੰਡਾ ਹੈਗਾ, ਹਿੰਦੂ ਰਾਸ਼ਟਰ ਦਾ, ਹਿੰਦੁੱਤਵ ਦਾ, ਉਹ ਲਾਜ਼ਮੀ ਅਸੀਂ ਲਾਗੂ ਕਰਨਾ। ਸਾਰੇ ਮੰਨਦੇ ਨਹੀਂ, ਇਹ ਸਾਰੇ ਇੱਕ ਹੈਗੇ ਹੈ ਜਿਹੜੀ ਨਾਗਪੁਰ ਤੋਂ ਸੋਚ ਚੱਲਦੀ ਹੈ। ਬੇਸ਼ੱਕ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, BJP, RSS ਹੋਵੇ, ਇਹ ਸਾਰੇ ਇੱਕ ਹੈ, ਇਹ ਸੋਚ ਦੇ ਅਧੀਨ ਚੱਲਦੇ ਹੈਗੇ ਹੈ। ਸੋ ਇਹ ਸਾਨੂੰ ਰਾਜੋਵਾਣੇ ਦਾ ਬੜਾ ਇਹ ਸਿੱਖ ਕੌਮ ਨੂੰ ਇਹ ਧੱਕਾ ਲੱਗਿਆ ਕਿ ਇੱਕ ਵਾਰੀ ਉਹਨੂੰ ਕਹਿ ਕੇ ਕਿ ਇਹਦੀ ਅਸੀਂ ਤੋੜਤੀ ਹੈ, ਤਾਂ ਫਿਰ ਸ਼ੁਰੂ ਕਰ ਦਿੱਤੀ ਹੈਗੀ ਹੈ ਇਹਦੀ। ਅਤੇ ਸਾਨੂੰ ਡਰ ਲੱਗਦਾ ਕਿ ਜਿਵੇਂ ਇਹ ਕਦੇ ਕਦੇ ਜਿਹੜਾ ਕਸ਼ਮੀਰ ਦਾ ਮੁਸਲਮਾਨ ਸੀਗਾ, ਇਹ ਉਹਨੂੰ ਰਾਤੋ ਰਾਤ ਹੀ ਫਾਂਸੀ ਦੇ ਦਿੱਤੀ ਸੀਗੀ। ਗੁਰੂ ਨੂੰ, ਮੁਸਲਮਾਨ ਗੁਰੂ ਨੂੰ ਰਾਤੋ ਰਾਤ ਹੀ ਫਾਂਸੀ ਦੇ ਦਿੱਤੀ ਸੀ ਤਿਹਾਰ ਜੇਲ੍ਹ ਦੇ ਵਿੱਚ। ਸਾਨੂੰ ਭੈ ਹੈ ਕਿ ਕਿਤੇ ਰਾਤੋ ਰਾਤ ਹੀ ਰਾਜੋਵਾਣੀ ਨੂੰ ਹੁਣ ਇਹ ਫਾਂਸੀ ਨਾ ਦੇ ਦੇਣ। ਹੁਣ ਰਾਜੋਵਾਣੀ ਦੀ ਫਾਂਸੀ ਛਡਾਉਣ ਦੇ ਲਈ ਬਾਦਲ ਦਲੀਏ ਮੂਹਰੇ ਹੈ, ਉਹ ਕਹਿੰਦੇ ਆ ਕਿ ਅਸੀਂ ਕਰਾਇਆ ਸਾਰਾ ਕੁਛ। ਜੇ ਉਹਨਾਂ ਨੇ ਕਰਾਇਆ, ਫਿਰ ਬਾਦਲ BJP RSS ਦੀ ਫਿਰ ਹੁਣ ਕਿਹੋ ਜਿਹੀ ਰਿਸ਼ਤਾ ਹੈਗਾ, ਕਿਹੋ ਜਿਹਾ ਨਹੀਂ ਹੈ, ਇਹਦੇ 'ਤੇ ਵੀ ਸ਼ੱਕ ਪੈਂਦਾ। ਕਿਉਂ ਕਰਕੇ ਇਹ ਤਾਂ ਬਹੁਤ ਬੇਇੱਜ਼ਤੀ ਹੈ ਬਾਦਲ ਦਲ ਦੀ ਕਿ ਤੁਹਾਨੂੰ ਪ੍ਰੋਮਿਸ ਕਰਕੇ ਕਿ ਇਹਨੂੰ ਫਾਂਸੀ ਨਹੀਂ ਦਿੱਤੀ ਜਾਊਗੀ। ਹੁਣ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਕਹਿਤਾ ਕਿ ਫਾਂਸੀ ਤਾਂ ਅਸੀਂ ਮਾਫ਼ ਕੀਤੀ ਹੋਈ ਨਹੀਂ ਹੈ। ਸੋ ਇਹ ਜਿਹੜੀਆਂ ਤਬਦੀਲੀਆਂ ਹੋ ਰਹੀਆਂ ਸਿੱਖਾਂ ਦੇ ਉੱਤੇ, ਸਾਨੂੰ ਇਹ ਬਹੁਤ ਸ਼ੱਕ ਹੈ। ਅਤੇ ਸਾਡੇ ਬੰਦੇ ਦਵਿੰਦਰਪਾਲ ਸਿੰਘ ਭੁੱਲਰ, ਗੁਰਦੀਪ ਸਿੰਘ ਖੇੜਾ, ਲਾਲ ਸਿੰਘ ਹਵਾੜਾ, ਲੋਹਾਰਾ ਦਿਆ ਸਿੰਘ ਭਿਓਰਾ, ਜਗਤਾਰ ਸਿੰਘ ਤਾਰਾ, ਗੁਰਮੀਤ ਸਿੰਘ, ਸ਼ਮਸ਼ੇਰ ਸਿੰਘ ਰਾਜਪੁਰਾ, ਲਖਵਿੰਦਰ ਸਿੰਘ ਨਾਰੰਗਵਾਲ, ਹਰਨੇਕ ਸਿੰਘ ਭੱਪ, ਇਹ ਸਾਰੇ ਵਹਿਦੇ ਹੋਏ ਹੋਏ ਹੈ ਕਿ ਇਹਨਾਂ ਨੂੰ ਛੱਡਾਂਗੇ, ਪਰ ਇਹਨਾਂ ਨੂੰ ਛੱਡਦੇ ਨਹੀਂ ਹੈਗੇ ਇਹ।
ਹੁਣ ਇਹਦਾ ਮਤਲਬ ਹੈ ਕਿ ਸਿੱਖ ਅਤੇ ਸੈਂਟਰ ਫਿਰ ਜਿਵੇਂ 1984 ਦੇ ਵਿੱਚ ਸਾਹਮਣੇ ਸਾਹਮਣੇ ਆ ਗਏ ਸੀਗੇ, ਇਹ ਇਹਨਾਂ ਦੀ ਪਲੈਨਿੰਗ ਬਣ ਰਹੀ ਹੈ ਕਿ ਇਹਨਾਂ ਨੂੰ ਖਤਮ ਕੀਤਾ ਜਾਏ। ਹੁਣ 25 ਸਾਲਾਂ ਤੋਂ ਜੇਲ੍ਹ 'ਚ ਨੇ ਅਤੇ ਉਮਰ ਕੈਦ ਹੁੰਦੀ ਹੈ 20 ਸਾਲ ਦੀ, ਅਤੇ ਇਹ ਤਾਂ 25 ਸਾਲਾਂ ਤੋਂ ਅੰਦਰ ਹੈਗੇ ਹੈ, ਇਹਦਾ ਕੀ ਮਤਲਬ ਹੈ? ਇਹਦੇ ਬਾਰੇ ਕਿਉਂ ਨਹੀਂ ਇਹ ਕੋਈ ਨੋਟਿਸ ਲੈ ਰਿਹਾ? ਹੁਣ ਇਹ ਸੂਬਾ ਹੈਗਾ ਬਾਰਡਰ ਦਾ, ਇੱਥੇ ਬੰਦੂਕਾਂ ਹੁੰਦੀਆਂ ਸਾਰਿਆਂ ਦੇ ਕੋਲ, ਠੀਕ ਹੈ। ਹੁਣ ਸੈਂਟਰ ਪਾਸ ਕਰ ਰਿਹਾ ਕਿ ਸਿਰਫ ਇੱਕ ਬੰਦੂਕ ਇੱਕ ਲਾਇਸੈਂਸ ਦੇ ਉੱਤੇ ਰਹਿ ਸਕਦੀ ਹੈ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਅਸੀਂ ਬਾਹਰ ਪਿੰਡਾਂ ਦੇ ਵਿੱਚ ਰਹਿੰਦੇ ਹਾਂ, ਮਿਊਂਸਪੈਲਿਟੀ ਜਿਹੜੇ ਟਾਊਨਸ ਹੈਗੇ ਆ ਉਹਦੇ ਵਿੱਚ ਤਾਂ ਗਸ਼ਤ ਹੁੰਦੀ ਹੈ ਪੁਲਿਸ ਦੀ, ਪਰ ਪਿੰਡਾਂ ਦੇ ਵਿੱਚ ਤਾਂ ਪੁਲਿਸ ਦੀ ਗਸ਼ਤ ਨਹੀਂ ਹੁੰਦੀ, ਸਿਰਫ ਮਿਊਂਸਪੈਲਿਟੀ ਦੇ ਵਿੱਚ ਹੁੰਦੀ ਹੈ। ਅਤੇ ਸਾਨੂੰ ਆਪਣੀ ਰੱਖਿਆ ਦੇ ਲਈ, ਬਾਰਡਰ ਸਟੇਟ ਹੈ, ਸਾਨੂੰ ਬੰਦੂਕਾਂ ਅਸਲਾ ਰੱਖਣਾ ਪੈਂਦਾ। ਅਤੇ ਜਿੰਨੇ ਵੀ ਕਤਲ ਹੋਏ ਹੈ ਇਹ ਗੈਰ ਲਾਇਸੈਂਸ, ਬਗੈਰ ਲਾਇਸੈਂਸ ਤੋਂ, ਇਹ ਸਾਰਾ ਕੁਛ ਜਿਹੜਾ ਟੈਰਰਿਜ਼ਮ ਹੈ, ਜਿਹੜਾ ਇਹ ਦੂਸਰੇ ਬੰਦੇ ਹੈਗੇ ਆ ਜਿਹੜੇ ਕਤਲ ਕਰਦੇ ਆ, ਇਹ ਤਾਂ ਗੈਰ ਲਾਇਸੈਂਸੀ ਹਥਿਆਰਾਂ ਦੇ ਨਾਲ ਕਰਦੇ ਆ। ਜੇ ਇਹਨਾਂ ਨੂੰ ਪਤਾ ਲੱਗ ਗਿਆ, ਜਿਹੜੇ ਗੈਰ ਲਾਇਸੈਂਸ ਵਾਲੇ ਹੈਗੇ ਆ ਜਿਹੜੇ ਰੱਖਦੇ ਅਸਲਾ, ਕਿ ਲੋਕਾਂ ਦੇ ਕੋਲੋਂ ਤਾਂ ਲਾਇਸੈਂਸ ਹੀ ਖੋਏ ਗਏ ਹੈ, ਇਹ ਤਾਂ ਫਿਰ ਉਂਤਰੇ ਹੋਰ ਲੋਕਾਂ ਨੂੰ ਮਾਰਨ ਲੱਗ ਪੈਣਗੇ। ਜਿਵੇਂ ਆ ਮਲੋਟ ਦੇ ਵਿੱਚ ਉਹ ਜਿੰਮ ਦੇ ਵਿੱਚ ਗਿਆ ਸੀਗਾ, ਉਹਨੂੰ ਜਾ ਕੇ ਮਾਰਤਾ ਇਹ। ਸੋ ਇਹ ਦੇਖਣ ਵਾਲੀ ਚੀਜ਼ ਹੈ ਕਿ ਪੰਜਾਬ ਦੇ ਵਿੱਚ ਇਹ ਲਾਗੂ ਨਹੀਂ ਹੋ ਸਕਦਾ ਕਿ ਤੁਸੀਂ ਸ਼ਸਤਰ ਸਿਰਫ ਇੱਕ ਹੀ ਰੱਖ ਸਕਦੇ ਹੋ। ਠੀਕ ਹੈ, ਇਹ ਫੌਜ ਦੇ ਕੋਲ ਸ਼ਸਤਰ ਹੈਗੇ ਆ, ਸਾਰੇ ਕੋਲ ਹੈ, ਪਰ ਜੇ ਫੌਜ ਦੇ ਕੋਲ ਸ਼ਸਤਰ ਹੈ, ਜਦੋਂ 1984 ਦੇ ਵਿੱਚ ਸਿੱਖਾਂ ਦੇ ਉੱਤੇ ਅਟੈਕ ਹੋਇਆ, ਸਿੱਖ ਨਸਲਕੁਸ਼ੀ ਹੋਈ ਹੈ, ਫਿਰ ਫੌਜ ਕਿਉਂ ਨਹੀਂ ਬਾਹਰ ਆਈ? ਉਦੋਂ ਉਹ ਕੀ ਕਰਦੀ ਸੀ ਅੰਦਰ? ਰੰਗਲਾ ਟੀਵੀ ਲਈ ਬਠਿੰਡਾ ਤੋਂ ਅਵਤਾਰ ਸਿੰਘ ਕੈਂਥ ਦੀ ਰਿਪੋਰਟ।